अम्मा जी कहते मेरे प्यो ने स्कूल देखे तो मैं कितों देखना। बिस्मिल्लाहिर्रहमानिर्रहीम अस्सलाम वालेकुम इकादी मेन फ्रेंड परा ठीक हो गए अल्हम्दुलिल्लाह से ठीक है। अल्लाह पाक तुम खुश रखे आबाद रखे ते आइदम लगा दे शुरू मूंगी मसरन की दाल काफी देरी हो गई नहीं दाल बनाई इस मूंगी छोला की दाल बना ली अल्हम्दुलिल्लाह जी मसाले जो मसाले ना बना कट कुट के रख ले दाल जी मैं भेज के रख ली अच्छी तरीके से धो के हम देसकी सुकन की देर है क्योंकि हवा भी ठंडी चलन दी है तो मौसम भी माशाल्लाह बहुत अच्छा बनया वा तो जिद देसकी सुकती है ना ही हांडी बनानी स्टार्ट कर दी चुले से ना छोटे टुकड़े लगने लकड़ी का लकड़ियाँ टोक लेने बाहर जल के तो छोटे टुकड़े होंगे ना फिर अग सोनी बाल जूगी हवा इन्नी तेज चलन दी है ना कि दूसरे चुले से अगर अग बाली ना तो दूसरा बुझ जाया करनी है तो इस करके ना दूसरा जरा चार्ज वाला चुला है वह चला जी लकड़ी के टोकरी हम अग बालने स्टार्ट कर रही हैं और चूल्हा देखा कि जो इन्हें नहीं ना इस्तेमाल करते तो इन जंग लगने शुरू हो जाता खराब हो रही इस करके असं क्या कहते ना इस्तेमाल करिए कर लिया कभी दूसरा चूल्हा कर लिया कोशिश कर रही है अग बालन की हवा चलती है तो बुझ जाती है तो हम चूल्हे किचन च रखते हैं तो उत्थे बाल दें चल गया ना तो देखो कि सोहना लगे ना खुश हो गया बिल्कुल और धुप तो कदी बदल हो जाता कदी इन्नी सोहनी धुप निकलती है तो इन्ना अच्छा लगता है अलहमदुल्ला जी प्याज ब्राउन हो गया तो मिर्चें मसाला सारे मिक्स कर दिते खुश्क भी तो हरे
ਹਾਂਡੀ ਜਿਹੜੀ ਨਾ ਤਿਆਰ ਹੋ ਗਈ ਆ ਦੇਖੋ ਮਾਸ਼ਾਅੱਲਾ ਇਸ ਸਾਲਨ ਕਿੰਨਾ ਖੂਬਸੂਰਤ ਮਜ਼ੇਦਾਰ ਬਣੀ ਹੈ। चलो जी अम्मा जी ने चेक करवाने हैं तो अम्मा जी दसणगे कि दाल किदां दी बणी। अम्मा जी चेक करो वधिया बणी वधिया बणी वधिया। शुक्रिया अम्मा जी। अगले अगे ना ना मजे आले। माशाल्लाह जी अम्मा जी ने दाल तो पसंद आ गई पर अम्मा जी कहंदे कि नमक ज्यादा पाता है। अम्मा जी चम्मच देखो चेक कर। अम्मा जी चम्मच देखो किस तरीके ने करन दे। हाँ जी मैं बनाई थी ना तो बर्तन धोने वाले सी ते अल्हम्दुलिल्लाह जी बर्तन जड़े मैं नाल ही धो दंदी ते खुश्क हो जड़ेंगे ना फिर इन्हां नूं मैं जोड़ दवां। माशाल्लाह जी बदल देखो किन्ने सोहणे लगन दे चिट्टे कोई बादल जे ते कुछ काले बदल इह कि अज दा मौसम जड़ा ना बहुत प्यारा वा और नाले ना ठंडी हवा जी ना रात भी चलन दी है सारा दिन भी चल रही है। अलहमदुल्ला जी घर के सारे काम तो हो गया हूँ रह गई सिर्फ रोटी बनाना जिमें रोटी बना बनानी और थोड़ी ठहर के तो हूँ जरा मूँह हाथ धो लिया तो फ्रैश हो गई तो हूँ थोड़ा ना अपने मुँह से थोड़ा आ चीज़ कर लोशन सुरमा और दूसरा लिपस्टिक हवा ठंडी चलन दी है ना तो दूसरा जल्दी जमें खुश खुशकी जी हो गई है खुशकी जी हो गई इस करके ना मुला मिट्टी पै गई हूँ इन मैं बाद साफ करूँगी जरा हूँ हाथ से लोशन लगा मूँह लगा दूँगी। अलहमदुल्ला जी तकती तो मैं पहुंच रही है तो हूँ जी तुत है नहीं गई तो हवा चलन दी है तो इदा करके ना हूँ सुखानी है खुश कर जिनी देर तक मेरी तकती खुश होंगी ना उन्नी देर मैं चलो स्लेट के उपर ना लिख लैनी हूँ तो स्लेट जी मैं धोख पहले रख रही थी खुश हुई पी सी हूँ ये लिखना स्टार्ट कर दिता वा एक पहली जी लैन लिख दी नाम तालबे इलम मुकद्दस चक नंबर 456 जो चक नंबर 456 ने ये इमरान का वा तो इमरान जिते पढ़ते होंगे ना छोटे होंगे तो उन्होंने पिंड का जगह जो पिंड रेंदे सी उसका नाम है 456 और जिते मैं रही सी उनका है वा 680-1 का नाल ना मैं अपना भी पिंड का नाम लिख लिया वा 680-1 गावे माशाल्लाह जी अम्मा जी इसकी उम्र देखो और अम्मा जी ने आप ही सुई दे विच धागा भी पा लिया हजे भी माशाल्लाह अम्मा जी की नज़र अच्छी है। अम्मा जी असल दे विच ना देसी टोटके कर रहे इस करके अम्मा जी की नज़र ना अच्छी होंगी है। हाँ दिल रंग ठीक है और देखो कि मैं आप खुद ही ना सोफा भी तैयार कर लिया जरा साफ करने वास्ते हूँ गिला किया होया सी ना इस करके स्लेट इन्नी साफ हो गई। माशाल्लाह जी दाल बनी हुई सी मैं कहता तेरे दाल दा ना कीमा बना के खाने और नाले ना तुसी बुझना वा कि मैं दाल दे विच की पाया वा देखो दाल कमेंट करके जरूर दसना तुसी ये पता चलूगा कि तुहानू पता चलिया कि नहीं। अलहमदुल्ला जी तख्ती भी मेरी ना खुश्क हो गई है तो हम इन भी लिखना शुरू कर जी सियाही है ना ये भी बड़ी गाढ़ी है कलम हुई है अम्मा जी तख्ती तुम लिखोगे नहीं नहीं आता लिखना स्कूल तो मैं जानी
ਜਾਂਦੇ ਤੁਸੀਂ ਸਕੂਲ? ਮੇਰੇ ਪਿਓ ਨੇ ਵੇਖਿਆ ਹੋਇਆ। ਕਿਹੜੇ ਸਕੂਲ ਜਾਂਦੇ? ਅੰਮਾ ਜੀ ਕਹਿੰਦੇ ਮੇਰੇ ਪਿਓ ਨੇ ਸਕੂਲ ਦੇਖਿਆ ਤਾਂ ਮੈਂ ਕਿੱਥੋਂ ਦੇਖਣਾ। ਅੰਮਾ ਜੀ ਮੈਂ ਤੁਹਾਨੂੰ ਤਖਤੀ ਲਿਖਣਾ ਸਿਖਾਉਂਦੀ ਹਾਂ। ਪੰਜੇ ਸਾਰੇ ਰੋਜ਼ੇ ਰੱਖਦਾ, ਨਮਾਜ਼ ਇੱਕ ਦਿਨ ਵੀ ਨਹੀਂ ਛੱਡੀ ਉਸ। ਅੱਛਾ ਅੰਮਾ ਜੀ ਕਿੰਨੇ ਨਮਾਜ਼ ਰੋਜ਼ੇ ਪੂਰੇ ਰੱਖੇ ਆ ਤੇ ਨਮਾਜ਼ ਨਹੀਂ ਇੱਕ ਵੀ ਨਹੀਂ ਛੱਡੀ? ਨਹੀਂ ਉਹ ਰੋਜ਼ੇ ਕਹਿੰਦੀ ਗੱਲ ਕਰਨੀ ਤੁਸੀਂ? ਮੈਂ ਆਪਦੇ ਪਾਪਾ ਦੀ ਕਰਦੀ ਪਈ ਹਾਂ। ਪਾਪਾ ਦੀ? ਹਾਂ ਅੰਮਾ ਜੀ ਰੋਜ਼ੇ ਰੱਖਣ ਮਹੀਨੇ। ਅੰਮਾ ਜੀ ਉਸ ਜ਼ਮਾਨੇ 'ਚ ਨਾ ਅੱਬਾ ਜੀ ਕਹਿੰਦੇ ਸੀ, ਇਸ ਜ਼ਮਾਨੇ 'ਚ ਪਾਪਾ ਜੀ ਕਹਿੰਦੇ। ਚਲੋ ਮੈਂ ਪਾਪਾ ਨੂੰ ਸਾਧ ਲਿਆ, ਬਾਬਾ ਨਹੀਂ ਬਾਬਾ ਸੱਦੀ ਆਈ। ਅੱਛਾ ਕੀ ਸਾਧਿਆ ਸੀ? ਤੇਰੋ ਬਾਬਾ ਸੱਦੀ ਆਈ, ਹੁਣ ਪਾਪਾ ਸਾਧ ਲਿਆ। ਅੱਛਾ ਰੋਜ਼ੇ ਸਾਰੇ ਰੱਖਣਾ ਅੱਗੇ ਪਿੱਛੇ, ਦੁਨੀਆਂ ਦੇ ਨਾਲ ਤੁਸੀਂ ਵੀ ਬਦਲ ਗਏ। ਰੋਜ਼ੇ ਇੱਕ ਦਿਨ ਵੀ ਨਹੀਂ ਛੱਡੇ। ਦਲ ਬਣਿਆ ਖੜਾ ਤਾਂ ਆਪਾਂ ਲੱਕੜੀ ਚਾਹ ਕੇ ਰੱਖ ਲਈ। ਲਓ ਜੀ ਹੁਣ ਲਿਖਣ ਲੱਗੀ ਹੈ ਮੈਂ ਤਖਤੀ, ਜਿੱਥੇ ਮੇਰੇ ਕੋਲ ਗਲਤੀ ਹੋਈ ਨਾ ਉੱਥੇ ਤੁਸੀਂ ਮੈਨੂੰ ਦੱਸਣਾ ਕਿ ਇੱਥੇ ਗਲਤੀ ਹੈ, ਇੱਥੇ ਸਹੀ ਕਰਕੇ ਲਿਖਣਾ। ਤਖਤੀ ਤਾਂ ਮੈਂ ਲਿਖ ਲਈ ਆ, ਤਖਤੀ 'ਤੇ ਕੀ ਲਿਖਿਆ ਉਹ ਤੁਹਾਨੂੰ ਮੈਂ ਪੜ੍ਹ ਕੇ ਹੁਣ ਸੁਣਾਉਂਦੀ ਹਾਂ। ਅਲਹਮਦੁਲਿਲਾ ਜੀ ਕਿ ਕਿੰਨੀ ਪੁਰਾਣੀ, ਮੈਂ ਪਹਿਲੇ ਕਾਫੀ ਦੇਰ ਦੀ ਨਾ ਬਣਾਈ ਹੋਈ ਆ ਕਲਮ, ਅਤੇ ਦੇਖੋ ਹਜੇ ਤੱਕ ਮੇਰੇ ਕੋਲ ਉਹਦੀ ਚੱਲਣ ਦੀ ਹੈ, ਅਤੇ ਜਿਹੜੀ ਇੱਕ ਵਾਰੀ ਅੱਗੇ ਬਣਾਈ ਸੀ ਉਹ ਤਾਂ ਮੇਰੇ ਕੋਲ ਟੁੱਟ ਗਈ ਸੀਗੀ। ਉਹ ਨਾਲੇ ਨਾ ਮੈਂ ਤਖਤੀ 'ਤੇ ਕੀ ਲਿਖਿਆ ਉਹ ਤੁਹਾਨੂੰ ਦਿਖਾਉਂਦੀ ਹਾਂ। ਲਿਖਿਆ ਪਾਕਿਸਤਾਨ ਪੀਰ ਮਹਿਲ ਪੰਜਾਬੀ ਪੇਂਡੂ ਵਲੌਗਰ ਯੂਟਿਊਬ ਔਰ ਟਿਕਟੋਕ ਪਰ ਲਿਖਿਆ ਮੈਂ ਹੀ ਹਾਂ, ਪਰ ਫੋਲੋ ਵੀ ਯਾਨੀ ਕਿ ਨਾ ਸਾਡਾ ਨਾ ਯੂਟਿਊਬ 'ਤੇ ਤਾਂ ਤੁਸੀਂ ਫੋਲੋ ਕਰਦੇ ਹੀ ਆ ਸਾਨੂੰ, ਅਤੇ ਸਾਨੂੰ ਨਾ ਟਿਕਟੋਕ 'ਤੇ ਵੀ ਫੋਲੋ ਕਰੋ ਇਨਸ਼ਾਅੱਲਾ, ਅਤੇ ਅਸੀਂ ਅੱਛੇ ਤੋਂ ਅੱਛੇ ਟਿਕਟੋਕ 'ਤੇ ਵੀ ਵੀਡੀਓ ਲਿਆ ਕਰਾਂਗੇ ਔਰ ਯੂਟਿਊਬ 'ਤੇ। ਜਿਹਨਾਂ ਮੇਰੇ ਭੈਣ ਭਰਾਵਾਂ ਨੇ ਸਾਡਾ ਟਿਕਟੋਕ ਚੈਨਲ ਜਿਹੜਾ ਨਹੀਂ ਨਾ ਫੋਲੋ ਕੀਤਾ ਹੁਣ ਤੁਸੀਂ ਫੋਲੋ ਕਰੋ ਇਨਸ਼ਾਅੱਲਾ, ਉਹਦੇ ਉੱਤੇ ਅੱਛੀ ਅੱਛੀ ਵੀਡੀਓ ਜਿਹੜੀ ਨਾ ਅਸੀਂ ਅਪਲੋਡ ਕਰ ਦਿੱਤੀ ਹੈ। ਉਸ ਚੈਨਲ ਦਾ ਨਾਮ ਵੀ ਅਸੀਂ ਇਹੀ ਰੱਖਿਆ, ਪੰਜਾਬੀ ਪੇਂਡੂ ਵਲੌਗਰ। ਤੁਸੀਂ ਟਿਕਟੋਕ 'ਤੇ ਫੋਲੋ ਦੇਖ ਕੇ ਰਿਸਰਚ ਕਰੋਗੇ ਨਾ ਤਾਂ ਸਾਡਾ ਚੈਨਲ ਸਾਹਮਣੇ ਆ ਜਾਣਾ, ਪੰਜਾਬੀ ਪੇਂਡੂ ਵਲੌਗਰ ਟਿਕਟੋਕਰ। ਅਲਹਮਦੁਲਿਲਾ ਜੀ ਸਲੇਟ ਵੀ ਲਿਖ ਲਈ, ਤਖਤੀ ਵੀ ਲਿਖ ਲਈ, ਅਤੇ ਹੁਣ ਇਹਨਾਂ ਨੇ ਮੈਂ ਰੱਖ ਦਿੱਤੀ। ਨਾਲੇ ਸ਼ਾਮ ਹੋ ਗਈ, ਬੱਦਲ ਵੀ ਬਹੁਤ ਜ਼ਿਆਦਾ ਹੁੰਦੇ, ਅਤੇ ਸ਼ਾਮ ਤੋਂ ਹਨੇਰਾ ਹੋਣ ਤੋਂ ਪਹਿਲੇ ਪਹਿਲੇ ਇਹਨਾਂ ਰੋਟੀ ਮੈਂ ਬਣਾ ਲੈਂਦੀ ਹਾਂ, ਅਤੇ ਆਟਾ ਕੱਢ ਕੇ ਮੈਂ ਰੱਖ ਦਿੱਤਾ ਸੀਗਾ ਪਹਿਲੇ ਸੈੱਟ ਹੋਣ ਵਾਸਤੇ, ਅਤੇ ਹੁਣ ਨਾਲੇ ਇਹਨਾਂ ਨਾਲ ਮੌਸਮ ਵੀ ਖਰਾਬ ਆ, ਇਸ ਕਰਕੇ ਨਾ ਬਾਲਣ ਜਿਹੜਾ ਉਹਨਾਂ ਕਿਚਨ ਦੇ ਵਿੱਚ ਨਾ ਰੱਖ ਦਿੰਦੇ ਕਿ ਜਿੰਨਾ ਕੁ ਜੋੜ ਹੁੰਦਾ, ਅਤੇ ਅੰਮਾ ਜੀ ਬਾਲਣ ਰੱਖਣਗੇ ਇੱਕ ਇੱਕ ਕਰਕੇ ਨਾ ਲੱਕੜੀ ਰੱਖ ਲੈਣਗੇ, ਅਤੇ ਉਨੀ ਦੇਰ ਦੇ ਵਿੱਚ ਮੈਂ ਅੱਗ ਬਾਲ ਕੇ ਨਾ ਤਾਂ ਰੋਟੀ ਬਣਾ ਲਾ, ਕਿਉਂਕਿ ਅੱਗ ਵੀ ਜਿਹੜੀ ਨਾ ਬਹੁਤ ਮੁਸ਼ਕਿਲ ਬਣਦੀ ਹੈ। ਅੰਮਾ ਜੀ ਤੁਸੀਂ ਤਾਂ ਦੇਖਿਆ ਨਹੀਂ ਮੈਂ ਕੀ ਲਿਖਿਆ ਵਾ, ਬੜਾ ਸੋਹਣਾ, ਪੜ੍ਹ ਕੇ ਦੱਸੋ। ਪੜ੍ਹੇ ਤਾਂ ਕੋਈ ਨਹੀਂ, ਬੜਾ ਸੋਹਣਾ ਦੇਖਿਆ ਪਿਆ। ਅੱਛਾ ਅੰਮਾ ਜੀ ਕਹਿ ਰਹੇ ਕਿ ਮੈਨੂੰ ਪਤਾ ਨਹੀਂ ਇਹ ਕੀ ਹੈ ਅਤੇ ਨਾ, ਪਰ ਜੋ ਵੀ ਲਿਖਿਆ ਨਾ ਸੋਹਣਾ ਲਿਖਿਆ। ਮੈਂ ਤਾਂ ਖੜ ਕੇ ਨਾ ਪੇੜੇ ਕਰਨਾ ਮੈਨੂੰ ਨਾ ਸੌਖਾ ਲੱਗਦਾ, ਇਸ ਕਰਕੇ ਫਿਰ ਮੈਂ ਇੱਥੇ ਅੱਟ ਰੱਖ ਲੈਂਦੀ ਦੀਦੀ ਪੇੜੇ ਕਰ ਲੈਂਦੀ, ਰੋਟੀ ਜਿਹੜੀ ਆ ਮੈਂ ਬੈਠ ਕੇ ਬਣਾਉਂਦੀ। ਔਰ ਦੇਖੋ ਕਿ ਸਾਡੀ ਜਿਹੜੀ ਆ ਨੀ ਉਹ ਵੀ ਲਾਲ ਰੰਗ ਦੀ, ਘੜੇ ਵੀ ਲਾਲ ਰੰਗ ਦੇ, ਮੇਰੇ ਕੱਪੜੇ ਵੀ ਲਾਲ ਰੰਗ ਦੇ। ਦੇਖੋ ਕਿ ਇੱਥੇ ਨਾ ਟੰਗਣ ਦਾ ਕਿੰਨਾ ਫਾਇਦਾ ਹੋ ਗਿਆ, ਇੱਥੇ ਆਰਾਮ ਨਾਲ ਚੀਜ਼ ਚੁੱਕੋ ਅਤੇ ਇਸਤੇਮਾਲ ਕਰ ਲਓ, ਇਹ ਵੀ ਲੱਭਣ ਦੀ ਜ਼ਰੂਰਤ ਵੀ ਨਹੀਂ ਪੈਂਦੀ। ਅਲਹਮਦੁਲਿਲਾ ਜੀ ਰੋਟੀ ਵੀ ਮੇਰੀ ਨਾ ਪੱਕ, ਸਮਝੋ ਕਿ ਆਖਰੀ ਰੋਟੀ ਹੈ ਬਸ ਇਹ ਬਣ ਜਾਣੀ, ਅਤੇ ਰੋਟੀ ਵੀ ਸਮਝੋ ਪੱਕ ਗਈ ਹੈ, ਸਾਰਿਆਂ ਨੇ ਪੱਕ ਗਈ ਹੈ, ਅਤੇ ਅੰਦਰ ਬੈਠ ਕੇ ਆਰਾਮ ਨਾਲ ਖਾਂਦੇ। ਨਾਲੇ ਮੌਸਮ ਜਿਹੜਾ ਬਹੁਤ ਜ਼ਿਆਦਾ ਖਰਾਬ ਹੋਇਆ ਵਾ, ਲੱਗਦਾ ਕਿ ਜਿਵੇਂ ਨਾ ਬਾਰਿਸ਼ ਹੋਏਗੀ, ਹੁਣ ਪਤਾ ਨਹੀਂ ਹੈ ਪੱਕਾ ਜੇ ਰਾਤ ਵੀ ਬਾਰਿਸ਼ ਹੋਏਗੀ ਜਾਂ ਸੁਬਹਾ, ਕਿਉਂਕਿ ਬੱਦਲ ਤਾਂ ਬਹੁਤ ਜ਼ਿਆਦਾ ਹੋਏ।
ਨਾਲੇ ਨਾ ਇੱਕ ਨਾ ਗਲਤੀ ਕਰ ਬੈਠੀ ਹੈ। ਗਲਤੀ ਕੀ ਕੀਤੀ ਹੈ ਕਿ ਸਾਲਾਂ ਦੇ ਵਿੱਚ ਨਾ ਮੈਂ ਲਾਲ ਮਿਰਚ ਪਾ ਬੈਠੀ ਹਾਂ, ਕਿਉਂਕਿ ਆਪਰੇਸ਼ਨ ਹੋਇਆ ਨਾ ਅਤੇ ਲਾਲ ਮਿਰਚ ਮਨਾ ਕੀਤੀ ਹੈ, ਕਿਤੇ ਫਿਰ ਆਪਰੇਸ਼ਨ ਜਗ੍ਹਾ 'ਤੇ ਖਾਰਿਸ਼ ਹੋਣ ਲੱਗ ਜਾਣੀ ਆ, ਅਤੇ ਹੁਣ ਸਾਲਨ ਜਿਹੜਾ ਮੈਂ ਖਾ ਨਹੀਂ ਸਕਦੀ, ਇਸ ਕਰਕੇ ਮੈਂ ਆਪਣੇ ਵਾਸਤੇ ਬਣਾਉਣ ਲੱਗੀ ਚਾਹੇ। ਅਤੇ ਨਾਲੇ ਮੌਸਮ ਵੀ ਵੈਸੇ ਵੀ ਠੰਡਾ ਵਾ ਅਤੇ ਠੰਡ ਵੀ ਹੈਗੀ ਹੈ, ਚਲੋ ਚਾਹੇ ਪਹਿਲੇ ਵੈਸੇ ਵੀ ਠੰਡ ਤੋਂ ਵੀ ਬਣਾਉਣੀ ਸੀ, ਅਤੇ ਨਾਲੇ ਦੂਸਰਾ ਰੋਟੀ ਵੀ ਖਾ ਦਿੰਦੀ ਬਣਾ। ਅਤੇ ਅੰਮਾ ਜੀ ਨੇ ਨਾ ਆਪਣਾ ਜਿਹੜਾ ਮੌਕੇ ਦਾ ਫੁੱਲ ਲੈਣਾ, ਇਹਦੇ ਵਿੱਚ ਹਰ ਚੀਜ਼ ਤਿਆਰ ਕਰਕੇ ਸਮੋਸੇ ਕਹਿਣ ਲੱਗੀ ਸੀ। ਤੰਬਾਕੂ ਅਤੇ ਗੁੜ ਵਿੱਚ ਪਾ ਕੇ ਰੱਖ ਦਿੱਤਾ ਮਸਾਲਾ ਜਾਣੀ ਹੋਕੇ ਦਾ, ਅਤੇ ਉਹ ਕਹਿੰਦੇ ਕਿ ਜਿੱਦਾਂ ਹੀ ਚਾਹ ਬਣਾ ਕੇ ਹਟੇ ਨਾ ਧੀ ਰਾਣੀ, ਤਾਂ ਮੇਰਾ ਹੋਕਾ ਜਿਹੜਾ ਨਾ ਧਾਰ ਕੇ ਦੇ ਦੀ ਮੈਨੂੰ, ਅਤੇ ਮੈਂ ਪੀਣਾ ਵਾ। ਮੈਂ ਅੱਛਾ ਅੰਮਾ ਜੀ ਠੀਕ ਆ, ਮੈਂ ਜਿੱਦਾਂ ਹੀ ਚਾਹ ਬਣਦੀ ਹੈ ਨਾ ਕੋਲੇ ਹੈਗੇ ਅੰਦਰ ਮੋਟੇ ਮੋਟੇ ਅਤੇ ਨਾਲ ਹੀ ਵਿੱਚ ਰੱਖ ਦਿੰਦੀ। ਅਲਹਮਦੁਲਿਲਾ ਜੀ, ਅੰਮਾ ਜੀ ਨੂੰ ਰੋਟੀ ਤਾਂ ਦੇ ਦਿੱਤੀ, ਅਤੇ ਹੁਣ ਅੰਮਾ ਜੀ ਦਾ ਹੋਕਾ ਰਹਿ ਗਿਆ ਸੀ, ਉਹ ਮੈਂ ਨਾਲ ਹੀ ਧਰ ਕੇ ਦੇ ਦਾ, ਕਿਉਂਕਿ ਅੰਮਾ ਜੀ ਰੋਟੀ ਖਾਣ ਤੋਂ ਬਾਅਦ ਨਾ ਹੋਕਾ ਪੀਂਦੇ ਆ। ਲਓ ਜੀ ਅਲਹਮਦੁਲਿਲਾ ਜੀ, ਰਾਤ ਦਾ ਖਾਣਾ ਛਾਣਾ ਖਾ ਲਿਆ, ਅਤੇ ਅੱਜ ਦੇ ਵਲੋਗ ਦਾ ਇੱਥੇ ਐਂਡ ਕਰਾਂਗੇ। ਉਮੀਦ ਕਰਦੀ ਮੇਰੇ ਭੈਣ ਭਾਈ ਨੂੰ ਸਾਡਾ ਅੱਜ ਦਾ ਵਲੋਗ ਪਸੰਦ ਆਏਗਾ, ਅਤੇ ਸਾਡੇ ਚੈਨਲ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਔਰ ਆਪਣੀ ਫੈਮਿਲੀ ਤੋਂ ਸ਼ੇਅਰ ਕਰੋ। ਅੱਲਾਹ ਪਾਕ ਤੁਹਾਨੂੰ ਖੁਸ਼ ਰੱਖੇ, ਆਬਾਦ ਰੱਖੇ, ਆਪਣਾ ਔਰ ਆਪਣੀ ਫੈਮਿਲੀ ਦਾ ਬਹੁਤ ਜ਼ਿਆਦਾ ਖਿਆਲ ਰੱਖੀਓ। ਅੱਲਾਹ ਹਾਫਿਜ਼।